सत श्री अकाल दोस्तों, शनकाटा टीवी चैनल देखने वाले सारे दोस्तों श्रोतियां सारी टीम नू जी आया नू, मेरा नाम प्रवेश कुमार है जी। मैं माड़ा नचदा है, वह मैनू कहंदे तू यार माड़ा नहीं नचदा, तू तो बिजली ही है यार, तू जो ढोल साला बजदा वो ढोल के मुताबिक तू कितना कितने हुंदा, पर साड़ी प्रॉब्लम यह हुई है भी तेरे हाण का कोई मुंडा नहीं है भी जिहड़ा तेरे नाल मैच करे टीम दे विच। मैं कहा भी ये तो कोई गल ना बनी, तुसी ना बोलो तुहाडा काम बोले, लेकिन काम तुहाडा सही ढंग ना बोले, तुसी सही ढंग ना चलो, तुहानू अगर तुसी सही ढंग ना चले हुए ना तो तुहाडे ते कोई उंगल नहीं चक सकदा। प्रवेश बिजली जड़ा हैगा सी, जदों असी युवक मेलों के नचीदा सी तो पहली जो साड़ी मैं कॉलेज के गया है तो टीम के एक तो उस टाइम मेरी ना दाढ़ी मुछ नहीं सी हुंदी, एक बड़ा मैं पतला जहा हुंदा सी, ते भंगड़े वाले तुहानू पता मुंडे जिहड़े हैगे भी 6-6 फुट हाइट हुंदी डेडे जुस्से हुंदे सी, ते असी भी स्कूलों चो चलो नच के गए हुए हैं, पंजाब स्कूल एजुकेशन बोर्ड के असी कंपीटिशन लड़े हुए ने स्टेट लैवल दे असी किते हुए ने, असी हर बंदे का शौक हुंदा कि असी कॉलेज की टीम के भंगड़े दे विच है ना असी परफॉर्म करिए कॉलेज नू रिप्रजेंट करिए। तो जदों मतलब सिलैक्शन का वेला होया तो सिलैक्शन के वेले दे विच मतलब मैनू करते करते मतलब सारे कढ़ी गए, काफ़ी बच्चा स्टूडेंट्स आते हैं ट्रायल देने वास्ते तो काफ़ी बंदे ट्रायल देन आए, तो वो शांति होंदी गई होंदी गई होंदी गई, वो मैनू ना तो वो दसते सी भी भाई तैनू असी रख रहे हैं, ना मैं दसते हुंदे सी तैनू कढ़ रहे हैं, मैं बड़ा होना भी ये चीज़ा भी जा तो मैं क्लीयर दसन भी मैं टीम च रखना या नहीं, तो मैं जाके पूछया भी सारे जी पुरानी टीम से उन्होंने भी बैठे तो ढोली साढ़े बैठे हुए ने साडे कोच साहब बैठे उन्होंने, मैं भी मैनू तुम दसो भी मैं इनू रखना या क्ढना, तो मैं माड़ा नचदा है, वह मैनू कहें तू यार माड़ा नहीं नचदा, तू तो बिजली ही है यार, तू जो ढोल साला बजदा वो ढोल के मुताबिक तू कितना कितने हुंदा, पर साड़ी प्रॉब्लम यह हुई है भी तेरे हाण का कोई मुंडा नहीं है भी जिहड़ा तेरे नाल मैच करे टीम दे विच। मैं कहा भी ये तो कोई गल ना बनी, चलो करते करते फिर परमात्मा ने इन्नी लागे होकर सुनी भी टीम का मैंबर जिहड़ा हैगा सी वो बीमार हो गया, तो फिर वो कहंदे भी लै हुण तां तेरी वारी आ गई, तो वो जदों मैं स्टेज पर नचया तो मेरा बेस्ट डांसर का अवार्ड मिलया, तो थले मुंडिया ने मेरे नाल ने उन्होंने स्टेज पर रोला जहा वो बिजली बिजली अवार्ड लै गया बिज, तो मैनू बड़ा गुस्सा लगा उस गल का भी मेरा जोड़ा ना असली है तो उन्होंने तुम बिजली वो फिर की होया जो पंजाब यूनिवर्सिटी के असी युवक मेलों से पार्टीसपेट करना जो इंट्रोडक्शन होनी लोगों ने रौला चक देना यूथ ने बिजली आ गया बिजली आ गया, तो उस टाइम तो बड़ा लग्या पर हौली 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 फिर इस बिजली के ना ना प्यार होना शुरू हो गया। तो हुण गल इह हुंदी है कि मैं मैनू कॉलेज दे विच जे कोई प्रवेश कह दिंदा तां मैनू उह कहिंदे किहड़ा प्रवेश, तो जदों बिजली कहिंदे अच्छा अच्छा उह बिजली उह यार उह प्रवेश थोड़ा उहदा बिजली है, तो उह फिर बिजली ना ही मेरे नाल इहो जिहा जुड़ गया, तो हुण मैं खुद कई बार प्रवेश कुमार बिजली लिख दिंदा हुंदा, तो इस तरह मेरा इह बिजली नाम पिया है। प्राउड मूवमेंट तो काफ़ी ने, लेकिन सब तो ज़्यादा प्राउड मूवमेंट है वो सी जो स्टेट अवार्ड मिले शहीद आजम भगत सिंह स्टेट यूथ अवार्ड मिलया, बड़ी प्राउड मूवमेंट सी मेरे लिए, क्योंकि मेरा जोड़ा फैमिली बैकग्राउंड है तो मैनू कोई उस टाइम तक कोई सपोर्ट नहीं सी की जाती हैगी, क्योंकि हरेक बंदा जड़ा एक होएगा एक लैवल पर बैठा होएगा, मेरे फादर साहब एक गस्टड पोस्ट ते सगे ते वो उन्हां नूं ये हुंदा सी भी ये तां कम जिहड़ा हैगा ना भी एवें नच्चण कुद्दण वाला एवें है कम, कोई कोई इहदे विच कुछ है नहीं है एवें शोशा ही है एक तरह का, तो वो हमेशा कभी मैनूं इन्ना ज़्यादा सपोर्ट नहीं सी करदे, हाँ कर रहे हैं बस बहुत है, लेकिन जदों वो स्टेट अवार्ड मिली उस उपलब्धि सारियां नूं देखदे आ कल्चरल फील्ड नूं देखिया
ਦੇਖਦੇ ਹੋਏ ਜਾਂ ਹੋਰ ਐਕਟੀਵਿਟੀਜ਼ ਆਰਟ ਦੀਆਂ ਨੂੰ ਦੇਖਦੇ ਹੋਏ ਜਦੋਂ ਉਹ ਅਵਾਰਡ ਮਿਲਿਆ ਮੈਨੂੰ, ਅਤੇ ਉਸ ਟਾਈਮ ਉਹ ਅਵਾਰਡ ਜਿਹੜਾ ਸੀ ਮੇਰੇ ਫਾਦਰ ਸਾਹਿਬ ਨੂੰ ਵੀ ਬੜਾ ਹੋਇਆ ਕਿ ਮੈਂ ਇਹਨੂੰ ਡਾਂਟਦਾ ਰਿਹਾ, ਮੈਂ ਇਹਨੂੰ ਕਰਦਾ ਰਿਹਾ। ਉਹ ਅਵਾਰਡ ਜਦੋਂ ਮਿਲਿਆ ਤਾਂ ਉਹ ਮੇਰੇ ਫਾਦਰ ਸਾਹਿਬ ਉਸ ਅਵਾਰਡ ਤੋਂ ਬਾਅਦ ਮੈਨੂੰ ਇੰਨਾ ਕੁ ਜ਼ਿਆਦਾ ਹੁਣ ਉਹ ਬੂਸਟਅਪ ਕਰਦੇ ਨੇ ਕਿ ਨਹੀਂ ਤੂੰ ਕਰ ਇਸ ਚੀਜ਼ ਨੂੰ, ਕੋਈ ਗੱਲ ਨਹੀਂ ਕਰ। ਮਤਲਬ ਉਹ ਮੇਰੇ ਲਈ ਇੰਨਾ ਕੁ ਪੋਜ਼ਿਟਿਵਿਟੀ ਲੈ ਕੇ ਹੋਰ ਆਇਆ, ਮੈਨੂੰ ਹੋਰ ਕੰਮ ਕਰਨ ਦਾ ਜਿਹੜਾ ਹੈਗਾ ਉਹਦੇ ਨਾਲ ਜਜ਼ਬਾ ਮਿਲਿਆ। ਦੂਸਰਾ ਮੇਰੀ ਪ੍ਰਾਊਡ ਮੂਮੈਂਟ ਇਹ ਸੀ ਜਦੋਂ 26 ਜਨਵਰੀ ਰਿਪਬਲਿਕ ਡੇ ਪਰੇਡ ਦਿੱਲੀ ਦੇ ਵਿੱਚ ਮੌਕਾ ਮਿਲਿਆ, ਅਤੇ ਉੱਥੇ ਅਸੀਂ ਮਤਲਬ ਸੁਣਦੇ ਹੁੰਦੇ ਸੀ ਵੀ ਫਲਾਨਾ ਬੰਦਾ ਜਿਹੜਾ ਹੈਗਾ ਹੈ ਉਹ ਗਿਆ 26 ਜਨਵਰੀ 'ਤੇ, ਉਹਨੇ ਇੰਨੀਆਂ 26 ਜਨਵਰੀਆਂ ਦੇ ਵਿੱਚ ਪੰਜਾਬ ਨੂੰ ਰੀਪ੍ਰਜੈਂਟ ਕੀਤਾ ਹੋਇਆ, ਅਤੇ ਉਹ ਪੰਜਾਬ ਨੂੰ ਰੀਪ੍ਰਜੈਂਟ ਕਰਨਾ, ਅਤੇ ਸਾਡਾ ਵੀ ਕਈ ਵਾਰ ਮਨ ਹੁੰਦਾ ਸੀ ਵੀ ਅਸੀਂ ਵੀ ਦੇਖਾਂਗੇ ਕਿਵੇਂ ਕਰਨਾ ਪੰਜਾਬ ਨੂੰ ਰੀਪ੍ਰਜੈਂਟ। ਹੌਲੀ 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 ਫਿਰ ਜਦੋਂ ਮੌਕਾ ਮਿਲਿਆ ਉੱਥੋਂ ਵੀ ਅਸੀਂ ਅਵਾਰਡ ਖਿੱਚੇ ਆ। ਰੀਸੈਂਟਲੀ ਅਵਾਰਡ ਜਿਹੜਾ ਹੈਗਾ ਸਾਡਾ 26 ਜਨਵਰੀ ਦੇ, ਉਹ ਅਸੀਂ ਫੋਕ ਡਾਂਸ ਭੰਗੜੇ ਦੇ ਵਿੱਚੋਂ ਅਸੀਂ ਸੈਕਿੰਡ ਪ੍ਰਾਈਜ਼ ਹੈ ਪੂਰੇ ਇੰਡੀਆ ਦੇ ਵਿੱਚੋਂ ਅਸੀਂ ਉਹਨੂੰ ਹਾਸਿਲ ਕੀਤਾ ਹੈ। ਅਤੇ ਉਹ ਖੁਸ਼ੀ ਉਸ ਵੇਲੇ ਜ਼ਿਆਦਾ ਵੱਧ ਗਈ ਵੀ ਜਦੋਂ ਸਾਨੂੰ ਇਹ ਪਤਾ ਲੱਗਾ ਵੀ 1978 ਦੇ ਵਿੱਚ ਪੰਜਾਬ ਨੂੰ ਇਹ ਫੋਕ ਡਾਂਸ ਦਾ ਅਵਾਰਡ ਮਿਲਿਆ ਸੀ। ਅਤੇ ਉਸ ਤੋਂ ਬਾਅਦ 2020 ਦੇ ਵਿੱਚ ਸਾਡੀ ਝੋਲੀ ਪਿਆ ਹੈ, ਅਤੇ ਸਾਡੀ ਇੱਕ ਅਸੀਂ ਇੱਕ ਕਲੱਬ ਬਣਾਇਆ ਹੋਇਆ ਮੇਰੇ ਜਿਹੜਾ ਕਲੱਬ, ਉਹ ਕਲੱਬ ਦੇ ਅਸੀਂ ਮੈਂਬਰ ਡਾਰ ਦੇ ਨਾਂ ਤੋਂ ਸੀ, ਅਤੇ ਉਹ ਅਸੀਂ ਉੱਥੇ ਰਿਪ੍ਰਜੈਂਟ ਜਦੋਂ ਉਸ ਕਰਨ ਗਏ, ਮੇਰੇ ਸਾਰੇ ਮੈਂਬਰ ਜਿੰਨੇ ਵੀ ਮੇਰੇ ਨਾਲ ਉਹ ਟੀਮ ਮੈਂਬਰ ਸੀਗੇ ਉਹ ਮੇਰੇ ਇਕੱਲੇ ਦਾ ਨਹੀਂ ਸੀ, ਉਹ ਸਾਡੀ ਇੱਕ ਟੀਮ ਨੂੰ ਅਸੀਂ ਇੱਕ ਦੂਜੇ ਨੂੰ ਸਪੋਰਟ ਕਰਕੇ ਅਸੀਂ ਅੱਗੇ ਵਧੇ ਸੀਗੇ। ਉਹ ਸਾਰੇ ਉਹ ਅਵਾਰਡ ਸਾਰੇ ਉਹਨਾਂ ਆਰਟਿਸਟਾਂ ਦੀ ਝੋਲੀ ਹੈ, ਮੇਰਾ ਉਹਦੇ 'ਚ ਇਕੱਲਾ ਵੀ ਮੈਂ ਇਹ ਨਹੀਂ ਕਹਾਂਗੇ ਵੀ ਅਸੀਂ ਕੀਤਾ ਸੀ। ਅਸੀਂ ਇੱਕ ਪਰਮਾਤਮਾ ਜਿਹੜਾ ਹੈਗਾ ਹੁੰਦਾ ਉਹ ਬੰਦੇ ਨੂੰ ਇੱਕ ਜ਼ਰੀਆ ਬਣਾਉਂਦਾ, ਇੱਕ ਬੰਦਾ ਜ਼ਰੀਆ ਬਣਦਾ ਹੈ, ਉਹ ਬੰਦਾ ਉਸ ਬੰਦੇ ਨੂੰ ਅੱਗੇ ਤੱਕ ਲੈ ਕੇ ਜਾਂਦਾ ਹੈ। ਉਹ ਇੱਕ ਹਰੇਕ ਬੰਦਾ ਜੇ ਕੋਈ ਕਿਸੇ ਦੇ ਕੋਲ ਕੋਈ ਬੰਦਾ ਕੋਈ ਕਿਸੇ ਨੂੰ ਕੋਈ ਮੌਕਾ ਮਿਲਦਾ ਤਾਂ ਉਹ ਜ਼ਰੀਆ ਬਣ ਕੇ ਹੀ ਮੌਕਾ ਮਿਲਦਾ ਹੈ। ਅਤੇ ਇੱਦਾਂ ਦੇ ਕਈ ਮੂਮੈਂਟਸ ਹੋਰ ਹੈ। 10 ਨੈਸ਼ਨਲ ਯੂਥ ਫੈਸਟੀਵਲ, ਓਪਨ ਨੈਸ਼ਨਲ ਯੂਥ ਫੈਸਟੀਵਲ ਦੇ ਵਿੱਚ ਮੇਰੀ ਪਾਰਟੀਸਪੇਸ਼ਨ ਹੈ। 2011 ਦੇ ਵਿੱਚ ਸਾਡਾ ਉਹਦੇ 'ਚ ਵੀ ਫੋਕ ਡਾਂਸ ਅਵਾਰਡ, ਨੈਸ਼ਨਲ ਅਵਾਰਡ ਜਿਹੜਾ ਫੋਕ ਡਾਂਸ 'ਚੋਂ ਮਿਲਿਆ ਹੋਇਆ ਹੈ। ਪ੍ਰਵੇਸ਼ ਗਿੱਧੇ ਵਾਲੇ ਪਾਸੇ ਕਿਵੇਂ ਹੋ ਗਿਆ, ਬੜਾ ਵਧੀਆ ਕੁਸ਼ਚਨ ਇਹ ਤੁਹਾਡਾ ਹੈਗਾ। ਮੈਂ ਆਪ ਕਈ ਵਾਰ ਸੋਚਦਾ ਹੁੰਦਾ ਵੀ ਗਿੱਧਾ ਕਿਵੇਂ ਅੱਗੇ ਭੰਗੜਾ ਕਰਦੇ ਹੁੰਦੇ ਸੀ, ਅਸੀਂ ਲੁੱਡੀਆਂ ਪਾਉਂਦੇ ਸੀ, ਅਤੇ ਗਿੱਧੇ ਵੱਲ ਕਿਵੇਂ ਹੋ ਗਏ, ਹੈ ਨਾ। ਅਤੇ ਗਿੱਧੇ ਦੀ ਬੜੀ ਵਧੀਆ ਸਟੋਰੀ ਹੈ ਕਿ ਮੈਂ ਜਦੋਂ ਸਕੂਲ ਕਾਲਜ ਅਸੀਂ ਪੜ੍ਹਨ ਦਏ ਹਾਂ, ਪੜ੍ਹ ਕੇ ਮਤਲਬ ਪਾਸ ਆਊਟ ਹੋਏ ਹਾਂ, ਹੈ ਨਾ, ਅਤੇ ਪੁਰਾਣੇ ਜਿਹੜੇ ਸਰਟੀਫਿਕੇਟ ਸੀ ਮੈਂ ਸਕੂਲ 'ਚ ਲੈਣ ਗਿਆ, ਅਤੇ ਉਹ ਸਕੂਲ 'ਚ ਲੈਣ ਗਿਆ ਅਤੇ ਸਾਡੇ ਮਿਊਜ਼ਿਕ 'ਤੇ ਇੱਕ ਮੈਡਮ ਹੁੰਦੇ ਸੀਗੇ ਸਕੂਲ ਦੇ ਵਿੱਚ, ਅਤੇ ਉਹਨਾਂ ਨੇ ਬੱਚਿਆਂ ਨੂੰ ਨਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਕੰਪੀਟੀਸ਼ਨ ਦੀ ਤਿਆਰੀ ਕਰਾ ਰਹੇ, ਗਿੱਧਾ ਕਰਵਾ ਰਹੇ ਉਹ। ਅਤੇ ਉਹ ਹੁਣ ਕਹਿੰਦੇ ਹੁੰਦੇ ਵੀ ਜਦੋਂ ਬੰਦਾ ਹੈ ਨਾ ਕਾਲਜਾਂ ਦੇ ਵਿੱਚ ਤਾਂ ਉਹ ਹੋ ਜਾਂਦਾ ਵੀ ਲੈ ਮੈਨੂੰ ਤਾਂ ਬਹੁਤ ਕੁਛ ਪਤਾ, ਤਾਂ ਮੈਂ ਮੈਡਮ ਦੇ ਮੂਹਰੇ ਬੜਾ ਕਹਿਤਾ, ਮੈਡਮ ਆਹ ਚੀਜ਼ ਤੁਸੀਂ ਨਾ ਗਲਤ ਕਰਾਈ ਹੈ, ਮੈਨੂੰ ਕਹਿੰਦੀ ਜ਼ਿਆਦਾ ਵੱਡਾ ਬਣਿਆ ਫਿਰਦਾ ਇੱਥੇ ਨੱਚ ਕੇ ਗਿਆ ਹੋਇਆ, ਜੇ ਸਹੀ ਹੈ ਤੂੰ ਸਹੀ ਕਰਾ ਇਹਨੂੰ। ਅਤੇ ਮੈਂ ਕਿਹਾ ਲੈ ਮੈਂ ਹੁਣੇ ਕਰਵਾਉਂਦਾ ਸਹੀ। ਉਹ ਮੈਂ ਇੱਕ ਬੋਲੀ ਪਾਈ ਉਹਨਾਂ ਦੇ ਉੱਥੇ ਗਿੱਧੇ ਦੀ, ਅਤੇ ਕੁੜੀਆਂ ਨੇ ਪਾ ਰਹੀਆਂ ਸੀ, ਇੱਕ ਬੋਲੀ ਮੈਂ ਪਾਈ, ਅਤੇ ਕੁੜੀਆਂ ਨੇ ਬੜੇ ਛੇਤੀ ਉਹ ਐਂ ਪਿੱਕ ਕਰ ਲਿਆ। ਮੈਡਮ ਕਹਿੰਦੇ ਵੀ ਅੱਗੇ ਹੋਰ ਕਰਾ, ਮੈਂ ਇੱਕ ਹੋਰ ਬੋਲੀ ਕਰਾਈ। ਉਹ ਜਦੋਂ 2-3 ਬੋਲੀਆਂ ਕਰਾ ਕੇ ਤਾਂ ਜਦੋਂ ਅਸੀਂ ਜੋੜਿਆ ਉਹਨੂੰ ਨਾ, ਅਤੇ ਉਹ 3 ਬੋਲੀਆਂ ਅਸੀਂ ਲਗਾਤਾਰ ਕਰਾਈਆਂ, ਅਤੇ ਉਹ ਬੜਾ ਵਧੀਆ ਚੀਜ਼ ਨਿਕਲ ਕੇ ਆਈ। ਅਤੇ ਮੈਡਮ ਕਹਿੰਦੀ ਵੀ ਉਹ ਗੱਲ ਸੁਣ, ਜਿੱਦਾਂ ਮਰਜ਼ੀ ਹੈ ਤੂੰ ਸਾਡੀ ਟੀਮ ਖੜ੍ਹੀ ਕਰ। ਉਹ ਮੈਂ ਕਿਹਾ ਮੈਡਮ ਮੈਨੂੰ ਨਹੀਂ ਪਤਾ ਹੈਗਾ, ਮੈਂ ਨਹੀਂ ਇਸ, ਨਹੀਂ ਨਹੀਂ ਤੂੰ ਟੀਮ ਖੜ੍ਹੀ ਕਰ ਕਹਿੰਦੀ। ਅਤੇ ਉਹ ਚਲੋ ਅਸੀਂ ਟੀਮ ਖੜ੍ਹੀ ਕੀਤੀ, ਅਤੇ ਉਹ ਮੈਨੂੰ ਬਾਅਦ ਵਿੱਚ ਜਦੋਂ ਟੀਮ ਉਹ ਫਿਰ ਖੜ੍ਹੀ ਹੋਈ, ਅਤੇ ਉਹ ਸਟੇਜ 'ਤੇ ਜਦੋਂ ਕੰਪੀਟੀਸ਼ਨ ਲੜਨ ਗਈ ਹੈ ਉਹ ਟੀਮ ਫਸਟ ਲੱਗੀ। ਮੈਂ ਹੈਰਾਨ ਹੋ ਗਿਆ ਵੀ ਇੱਕ ਟੀਮ ਮੇਰੀ ਕਰਾਈ ਬੈਕ ਫਸਟ, ਮੈਂ ਤਾਂ ਕਦੀ ਗਿੱਧਾ ਕਰਾਇਆ ਹੀ ਨਹੀਂ, ਅਤੇ ਇਹ ਕਿਵੇਂ ਮਤਲਬ ਹੋ ਗਿਆ, ਹੈ ਨਾ, ਇੰਨੀਆਂ ਟੀਮਾਂ ਦੇ ਵਿੱਚੋਂ ਟੀਮ ਫਸਟ। ਉਹ ਫਿਰ ਸਟੇਟ ਲੈਵਲ ਦੇ ਵਿੱਚੋਂ ਵੀ ਉਹ ਟੀਮ ਪੁਜੀਸ਼ਨ ਕੱਢ ਕੇ ਆਈ ਹੈ। ਅਤੇ ਉਹ ਕਰਦੇ ਕਰਦੇ ਫਿਰ ਕਾਲਜਾਂ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੋਇਆ। ਉਸੇ ਸਾਲ ਫਿਰ ਇੱਕ ਜਿਸ ਕਾਲਜ ਮੈਂ ਪੜ੍ਹਿਆ ਸੀ, ਤਾਂ ਉਹ ਕਾਲਜ ਦੇ ਮੈਂ ਹੁਣ ਕਹਾਂਗਾ ਡਾਕਟਰ ਸਾਹਿਬ ਸਿੰਘ, ਮੈਂ ਬੜਾ ਉਹਨਾਂ ਦਾ ਬਹੁਤ ਤਹਿ ਦਿਲੋਂ ਉਹਨਾਂ ਦਾ ਧੰਨਵਾਦੀ ਹਾਂ ਵੀ ਉਹਨਾਂ ਨੇ ਮਤਲਬ ਪੂਰਾ ਜਿਹਨੂੰ ਕਹਿੰਦੇ ਹੈ ਨਾ ਰੂਹਦਾਰੀ ਦੇ ਨਾਲ ਵੀ ਮੈਨੂੰ ਪੁੱਛ ਕੀਤਾ ਵੀ ਨਹੀਂ ਪ੍ਰਵੇਸ਼ ਤੂੰ ਕਰ ਸਕਦਾ ਹੈ।
ਉਹ ਕੋਚ ਲੱਭ ਰਹੇ ਸੀ ਗਿੱਧੇ ਦਾ, ਕਿਸੇ ਨੇ ਉਹਨਾਂ ਨੂੰ ਉਹ ਨਾ ਕੰਨ 'ਚ ਪਾ ਦਿੱਤੇ ਵੀ ਗਿੱਧੇ ਦਾ ਕੋਚ, ਕਹਿੰਦੇ ਤੁਸੀਂ ਲੱਭ ਰਹੇ ਹਾਂ ਵੀ ਆਪਣਾ ਪ੍ਰਵੇਸ਼ ਕਰਾ ਲੈਂਦਾ ਹੈ, ਬਿਜਲੀ ਆਪਣਾ ਗਿੱਧਾ ਕਰਾ ਲੈਂਦਾ ਹੈ ਉਹ, ਕਹਿੰਦੇ ਬਿਜਲੀ ਨੂੰ ਤਾਂ ਅਸੀਂ ਭੰਗੜਾ ਪਾਉਂਦੇ ਦੇਖਿਆ ਸੀ ਤਾਂ ਕਦੀ ਬਿਜਲੀ ਨੂੰ ਗਿੱਧਾ ਕਰਾਉਂਦੇ ਦੇਖਿਆ ਹੀ ਨਹੀਂ ਆ। ਉਹ ਮੇਰੇ ਨਾਲ ਦੇ ਸਟੂਡੈਂਟਸ ਨੇ, ਮੇਰੇ ਜਿਹੜੇ ਫਰੈਂਡਸ ਸਰਕਲ ਸੀਗੇ ਦੇ ਸੀਗੇ, ਉਹ ਮੈਨੂੰ ਕਹਿਣ, ਕਹਿੰਦੇ ਤੂੰ ਯਾਰ ਆ ਕੇ ਗੱਲ ਕਰ ਪ੍ਰੋਫੈਸਰ ਸਾਹਿਬ ਨਾਲ, ਆਪਣੇ ਸਰ ਦੇ ਨਾਲ ਗੱਲ ਕਰ। ਉਹ ਮੈਂ ਕਿਹਾ ਯਾਰ ਤੁਸੀਂ ਕਿਉਂ ਮੈਨੂੰ ਫਸਾਈ ਜਾ ਰਹੇ ਹੋ? ਕਹਿੰਦੇ ਨਹੀਂ ਤੂੰ ਚੱਲ, ਤੂੰ ਗੱਲ ਕਰ ਉੱਥੇ ਉਹਨਾਂ ਨਾਲ। ਅਤੇ ਮੈਂ ਨਹੀਂ, ਮੈਨੂੰ ਫਿਰ ਉਹਨਾਂ ਨੇ ਪ੍ਰੋਫੈਸਰ ਸਾਹਿਬ ਨੇ ਆਪ ਹੀ, ਸਰ ਨੇ ਮੈਨੂੰ ਫੋਨ ਕਰ ਦਿੱਤਾ, ਪ੍ਰਵੇਸ਼ ਕਿੱਥੇ ਆ? ਮੈਂ ਕਿਹਾ ਜੀ ਮੈਂ ਤਾਂ ਇੱਦਾਂ ਘਰ ਬੈਠਾ ਹੋਇਆ। ਕਹਿੰਦੇ ਵੀ ਕਾਲਜ ਆ, ਮਿਲ ਕੇ ਜਾ ਮੈਨੂੰ। ਅਤੇ ਜਦੋਂ ਕਾਲਜ ਮੈਂ ਗਿਆ, ਕਹਿੰਦੇ ਤੂੰ ਸਾਡੇ ਕਾਲਜ ਦੀ ਨਾ ਗਿੱਧੇ ਦੀ ਟੀਮ 'ਚ ਆ ਰਹੀ। ਮੈਂ ਕਿਹਾ ਜੀ ਮੈਂ ਤਾਂ ਕਦੀ ਗਿੱਧਾ ਕਰਾਇਆ ਹੀ ਨਹੀਂ। ਕਹਿੰਦੇ ਮੇਰੇ ਕੋਲ ਸਾਰੀ ਰਿਪੋਰਟ ਆ, ਤੇਰਾ ਗਿੱਧਾ ਸਟੇਟ ਲੈਵਲ ਤੱਕ ਗਿਆ ਸਕੂਲ ਦਾ, ਜੇ ਤੂੰ ਉੱਥੇ ਟੀਮ ਖੜੀ ਕਰ ਸਕਦਾ ਤੂੰ ਕਾਲਜ ਦੀ ਵੀ ਕਿਉਂ ਨਹੀਂ? ਇਹ ਤਾਂ ਤੇਰਾ ਆਪਣਾ ਕਾਲਜ ਆ। ਮੈਂ ਕਿਹਾ ਜੀ ਵੀ ਮੈਨੂੰ ਥੋ ਮੈਂ ਨਹੀਂ ਕਰਨਾ ਚਾਹੁੰਦਾ ਹੈਗਾ। ਉਹ ਕਹਿੰਦੇ ਕਿਉਂ ਨਹੀਂ ਕਰਨਾ ਚਾਹੁੰਦਾ ਹੈਗਾ ਵੀ ਤੂੰ ਕਰ ਇੰਨਾ ਕੁ? ਮੈਂ ਕਿਹਾ ਜੀ ਮੈਨੂੰ, ਮੈਂ ਸਮਝ ਨਹੀਂ ਵੀ ਮੈਂ ਕਾਲਜ ਦੀਆਂ ਕੁੜੀਆਂ ਨੂੰ ਕਿਵੇਂ ਸਿਖਾਵਾਂ। ਉਹ ਕਹਿੰਦੇ ਵੀ ਜਿੱਦਾਂ ਸਕੂਲ ਦੀਆਂ ਕੁੜੀਆਂ ਨੂੰ ਸਿਖਾ ਤਾ, ਇੱਦਾਂ ਕਾਲਜ ਦੀਆਂ ਕੁੜੀਆਂ ਨੂੰ ਸਿਖਾ ਦੇ। ਅਤੇ ਮੈਂ ਕਿਹਾ ਜੀ ਨਹੀਂ, ਉੱਥੇ ਤਾਂ ਚਲੋ ਇੱਕ ਸਕੂਲ ਦੇ ਸਾਡੇ ਮੈਡਮ ਸੀਗੇ ਹੈ ਨਾ ਨਾਲ, ਅਤੇ ਇੱਥੇ ਹੁਣ ਸਾਰੇ ਉਹੀ ਟੀਚਰ ਜਿਹਨਾਂ ਨੇ ਮੈਨੂੰ ਪੜ੍ਹਾਇਆ ਉਹੀ ਲੈਕਚਰਾਰ ਨੇ, ਅਤੇ ਉਹਨਾਂ ਉਹੀ ਇੰਚਾਰਜ ਨੇ ਗਿੱਧਿਆਂ ਦੇ, ਤਾਂ ਉਹਨਾਂ ਦੇ ਸਾਹਮਣੇ ਮੈਂ ਕਿਵੇਂ ਟੀਚ ਕਰ ਸਕਦਾ ਹੈ? ਅਤੇ ਕਹਿੰਦੇ ਕਿਉਂ ਨਹੀਂ ਕਰ ਸਕਦਾ ਵੀ ਤੂੰ ਟੀਚ ਇਹ? ਕਹਿੰਦੇ ਤੈਨੂੰ ਕਰਨਾ ਪਏਗਾ। ਮੈਂ ਕਿਹਾ ਜੀ ਚਲੋ ਇੱਦਾਂ ਆ ਵੀ ਮੈਂ ਇੱਕ, ਉਹਨਾਂ ਨੇ ਜੀ ਮੈਨੂੰ ਸਾਰੀ ਤਿਆਰੀ ਕਰੀ ਹੋਈ ਸੀ, ਉਹਨਾਂ ਨੇ ਪੂਰੇ ਹਾਲ ਦੇ ਵਿੱਚ ਕੁੜੀਆਂ ਬੁਲਾਈਆਂ ਹੋਈਆਂ, ਅਤੇ ਟੀਚਰਸ ਸਾਰੇ ਲੈਕਚਰਾਰ ਜਿਹੜੇ ਸੀਗੇ ਬੈਠੇ ਹੋਏ ਨੇ। ਮੈਨੂੰ ਕਹਿੰਦੇ ਲੈ ਵੀ ਪ੍ਰਵੇਸ਼ ਇੱਕ ਬੋਲੀ ਪਾ ਕੇ ਦਿਖਾ ਦਿਓ, ਸਿਰਫ ਇੱਕ ਬੋਲੀ ਸਾਨੂੰ ਪਾ ਕੇ ਦਿਖਾ। ਅਤੇ ਮੈਂ ਬੜਾ ਜੀ ਔਕਵਰਡ ਜਿਹਾ ਲੱਗਿਆ ਮੈਨੂੰ ਕਿ ਮੈਂ ਆਪਣੇ ਪ੍ਰੋਫੈਸਰ, ਇੱਕ ਸਕੂਲ ਦੇ ਵਿੱਚ ਕਰਨਾ ਗੱਲ ਵੱਖਰੀ ਅਤੇ ਇੱਕ ਪ੍ਰੋਫੈਸਰ। ਮੈਂ ਫਿਰ ਦੇਖਿਆ, ਮੈਂ ਕਿਹਾ ਕੋਈ ਨਹੀਂ ਦੇਖੀ ਜਾਊਗੀ, ਮੈਂ ਇੱਕ ਬੋਲੀ ਪਾਈ ਹੈ ਜੀ। ਅਤੇ ਸਾਰੇ ਉੱਠ ਕੇ ਖੜ੍ਹੇ ਹੋ ਕੇ ਕਹਿੰਦੇ ਅਸੀਂ ਚੱਲੇ ਹਾਂ, ਟੀਮ ਤੇਰੇ ਹਵਾਲੇ ਆ, ਗਿੱਧਾ ਤੂੰ ਤਿਆਰ ਕਰਾਉਣਾ। ਮੈਂ ਕਿਹਾ ਜੀ, ਕਹਿੰਦੇ ਬਸ ਫਾਈਨਲ ਆ, ਤੂੰ ਜਿੱਦਾਂ ਮਰਜ਼ੀ। ਅਤੇ ਕੁਛ ਨਹੀਂ ਸੀ, ਇੱਕ ਸਿੰਪਲ ਬੋਲੀ ਸੀ, ਉਰੀ ਉਰੀ ਉਰੀ, ਇਹਦੇ ਨਾਲ ਸ਼ਗਨਾਂ ਦੇ ਨੱਚ ਨੱਚ ਹੋ ਜਾ ਦੂਰੀ, ਸਿਰਫ ਇੱਕ ਆਹੀ ਇੱਕ ਸਿੰਪਲ ਬੇਸਿਕ ਬੋਲੀ ਸੀ, ਆਹੀ ਇੱਕ ਮੈਂ ਪਾਈ ਸੀ ਉਸ ਟਾਈਮ। ਅਤੇ ਮੈਨੂੰ ਮਤਲਬ ਉਹ ਇਸ 'ਤੇ ਹੀ ਕਹਿਤਾ ਸੀ ਵੀ ਨਹੀਂ ਤੂੰ ਫਾਈਨਲ ਹੈ, ਅਸੀਂ ਤੈਨੂੰ ਨੱਚਦੇ ਵੀ ਦੇਖ ਲਿਆ, ਤੈਨੂੰ ਤੇਰੇ ਗਿੱਧੇ ਤੇਰੀ ਤਾੜੀ ਦਾ ਵੀ ਸਟਾਈਲ ਵੀ ਅਸੀਂ ਦੇਖ ਲਿਆ। ਅਤੇ ਮੈਨੂੰ ਉਸ ਚੀਜ਼ ਨੇ ਬੜਾ ਉਹ ਕੀਤਾ ਹੈ ਨਾ। ਫਿਰ ਜਦੋਂ ਟੀਮ ਤਿਆਰ ਕਰਾਈ ਤਾਂ ਮੈਨੂੰ ਕਈਆਂ ਨੇ ਇਹ ਕਿਹਾ ਵੀ ਲੈ ਤੂੰ ਕਿੱਧਰ ਪੰਗਾ ਲੈ ਲਿਆ ਯਾਰ, ਭੰਗੜੇ ਗਿੱਧੇ ਭੰਗੜਿਆਂ ਵੱਲ ਸੀ ਲੁੱਡੀਆਂ ਕਰਾਉਂਦੇ ਫਿਰਦੇ ਸੀ ਤੁਸੀਂ, ਕਿੱਧਰ ਤੂੰ ਗਿੱਧਿਆਂ ਵੱਲ ਹੋਈ ਜਾਂਦਾ। ਅਤੇ ਮੈਨੂੰ ਇਹ ਹੋ ਗਿਆ ਵੀ ਜਦ ਹੁਣ ਮੈਂ ਜ਼ਿੰਮੇਵਾਰੀ ਚੱਕ ਹੀ ਲਈ ਆ ਕਾਲਜ ਦੀ, ਤਾਂ ਮੇਰੀ ਟੀਮ ਦੀ ਪੁਜੀਸ਼ਨ ਆਉਣੀ ਚਾਹੀਦੀ ਆ। ਅਤੇ ਉਹ ਟੀਮ ਮੇਰੀ ਇਹੋ ਜਿਹੀ ਯਾਦਗਾਰ ਟੀਮ ਰਹੀ ਹੈ, ਉਹ ਬੱਚੇ ਅੱਜ ਪੂਰੀ ਦੀ ਪੂਰੀ ਟੀਮ ਬਾਹਰ ਬੈਠੀ ਹੋਈ ਹੈ। ਕੋਈ ਬੱਚਾ ਵਿਆਹ ਕੇ ਇੰਗਲੈਂਡ ਚਲੇ ਗਿਆ, ਕੋਈ ਅਮੈਰੀਕਾ ਬੈਠਾ ਹੋਇਆ, ਕੋਈ ਕੈਨੇਡਾ ਬੈਠਾ ਹੋਇਆ, ਉਹ ਪੂਰੀ ਟੀਮ ਅੱਜ ਵੀ ਉਹ ਬੱਚੇ ਮਤਲਬ ਲਿੰਕ ਦੇ ਵਿੱਚ ਨੇ। ਅਤੇ ਅਸੀਂ ਕਈ ਵਾਰ ਗੱਲਾਂ ਆਪਸ 'ਚ ਕਰ ਦਿੰਦੇ ਹਾਂ ਵੀ ਕਿੱਦਾਂ ਤੋਂ ਕਿੱਦਾਂ ਅਸੀਂ ਸਟਾਰਟ ਕੀਤਾ ਅਤੇ ਕਿੱਦਾਂ ਹੈ ਨਾ। ਉਹ ਬੱਚਿਆਂ ਨੇ ਵੀ ਬਿਨਾਂ ਬੜਾ ਸਾਥ ਦਿੱਤਾ ਹੈ ਉਹ ਬੱਚਿਆਂ ਦਾ। ਅਤੇ ਜਸ ਅਮ੍ਰਿਤ ਇੱਕ ਲੜਕੀ ਸੀ ਉਸ ਗਿੱਧੇ ਦੇ ਵਿੱਚ, ਅਸੀਂ ਬਹੁਤ ਹੀ ਹੈ ਨਾ ਟੀਮ। ਇੱਕ ਕੁੜੀ ਹੋਰ ਸੀ, ਉਹਦਾ ਵਿਚਾਰੀ ਦਾ ਮੋਢਾ ਹੀ ਉੱਤਰ ਜਾਂਦਾ ਸੀ ਜਦੋਂ ਗਿੱਧੇ ਦੀ ਤਾੜੀ ਕਰਦੇ, ਉਹ ਪਤਾ ਨਹੀਂ ਉਹਨੂੰ ਕੀ ਸੀਗਾ, ਅਤੇ ਉਹ ਜਦੋਂ ਵੀ ਉਹਨੇ ਨੱਚਣ ਲੱਗਣਾ ਮੋਢਾ ਉੱਤਰ ਜਾਣਾ। ਅਤੇ ਬੜਾ ਇੱਕ ਦੂਜੇ ਨੂੰ ਅਸੀਂ ਬੂਸਟ ਕੀਤਾ, ਬੱਚਿਆਂ ਨੂੰ ਵੀ ਬਹੁਤ ਹੈ ਨਾ ਅਸੀਂ ਕਰਕੇ। ਅਤੇ ਉਹ ਜਦੋਂ ਟੀਮ ਤਿਆਰ ਕਰਾਈ ਹੈ ਅਤੇ ਉਹ ਟੀਮ ਥਰਡ ਪੁਜੀਸ਼ਨ ਹਾਸਲ ਕੀਤੀ ਹੈ। ਜਦੋਂ ਉਸ ਟੀਮ ਦੀ ਥਰਡ ਪੁਜੀਸ਼ਨ ਆਈ ਹੈ ਨਾ, ਤਾਂ ਸਾਡੇ ਹੌਸਲੇ ਇੰਨੇ ਕੁ ਬੁਲੰਦ ਹੋ ਗਏ ਵੀ ਜੇ ਮੈਂ ਕਾਲਜਾਂ ਦੀਆਂ ਟੀਮਾਂ ਦੇ ਵਿੱਚੋਂ ਥਰਡ ਪੁਜੀਸ਼ਨ ਲੈ ਸਕਦਾ ਤਾਂ ਮੈਂ ਵਧੀਆ ਟੀਮ ਕਿਉਂ ਨਹੀਂ ਖੜੀ ਕਰ ਸਕਦਾ। ਔਰ ਉਹ ਬੱਚੇ 3 ਸਾਲਾਂ ਬਾਅਦ ਇੰਟਰ ਜੋਨਲ, ਪਹਿਲੇ ਸਾਲ ਜਦੋਂ ਟੀਮ ਤਿਆਰ ਕਰਾਈ ਹੈ ਮੇਰੀ ਥਰਡ ਸੀ, ਦੂਜੇ ਸਾਲ ਜਦੋਂ ਮੈਂ ਟੀਮ ਤਿਆਰ ਕਰਾਈ ਹੈ ਮੇਰੀ ਸੈਕਿੰਡ ਸੀ, ਤੀਜੇ ਸਾਲ ਮੈਂ ਇੰਟਰ ਜੋਨਲ ਬੈਠਾ ਹੋਇਆ ਸੀ। ਅਤੇ ਉਹ ਟੀਮ ਮੇਰੀ ਨੈਸ਼ਨਲ ਤੱਕ ਪਾਰਟੀਸਪੇਸ਼ ਉਹਨਾਂ ਨੇ ਕੀਤੀ ਹੈ। ਬੱਚੇ ਇੰਨੇ ਕੁ, ਮੈਂ ਉਹ ਬੱਚੇ ਨੂੰ ਬੜਾ ਭਾਗਾਂ ਵਾਲਾ ਬੱਚੇ ਸਮਝਦਾ, ਉਹ ਧੀਆਂ ਨੂੰ ਬੜੀਆਂ ਭਾਗਾਂ ਵਾਲੀਆਂ। ਮੈਂ ਇਹ ਕਹਿੰਦਾ ਵੀ ਮੈਂ ਨਹੀਂ, ਉਹਨਾਂ ਦੇ ਪੈਰਾਂ ਪਿੱਛੇ ਮੈਂ ਅੱਜ ਇੱਥੇ ਬੈਠਾ ਹੋਇਆ, ਉਹਨਾਂ ਧੀਆਂ ਦੇ, ਉਹਨਾਂ ਨੇ ਬੱਚਿਆਂ ਨੇ ਮੇਰਾ ਇੰਨਾ ਸਾਥ ਦਿੱਤਾ ਕਿ ਮੈਂ ਮੈਨੂੰ ਪ੍ਰਵੇਸ਼ ਤੋਂ ਨੂੰ ਮਤਲਬ ਕਿਤੇ ਦਾ ਕਿਤੇ ਬਣਾਤਾ। ਉਹਨਾਂ ਨੇ ਵੀ ਮੈਨੂੰ ਪੂਰੀ ਮੇਰੀ ਮੈਨੂੰ ਉਹਨਾਂ ਨੇ ਹੈਲਪ ਕੀਤੀ ਹੈ ਕਿ ਨਹੀਂ ਸਰ ਆਪਾਂ ਕਰਾਂਗੇ ਆਪਾਂ ਕਰਾਂਗੇ। ਕਹਿੰਦੇ ਹੁੰਦੇ ਨੇ ਵੀ ਇੱਕ ਦੂਜੇ ਦਾ ਸਹਾਰਾ ਹੀ ਹੁੰਦਾ, ਇੱਕ ਦੂਜੇ ਨੂੰ ਸਹਾਰਾ ਆਪਾਂ ਬਣਾ ਬਣਾ ਕੇ ਆਪਾਂ, ਲੇਕਿਨ ਉਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ ਉਸ ਚੀਜ਼ ਨੂੰ, ਆਪਾਂ ਭੁੱਲਾਂਗੇ ਅਤੇ ਉਹ ਗੜਾ। ਹੁਣ ਉਹ ਕੁੜੀ ਵਿਚਾਰੀ ਜਿਹੜਾ ਦੱਸਿਆ ਵੀ ਬੱਚੇ ਦਾ ਮੋਢਾ ਉੱਤਰ ਜਾਂਦਾ ਸੀ, ਤੁਸੀਂ ਮੰਨੋਗੇ ਨਹੀਂ ਵੀ ਮੇਰੇ ਕੋਲ ਵੀਡੀਓ, ਮੈਂ ਕਦੀ ਯੂਟਿਊਬ 'ਤੇ ਚਾੜੀ ਨਹੀਂ ਉਹ ਵੀਡੀਓ। ਉਹ ਵਿਚਾਰੀ ਨੇ ਹਲੇ ਇੱਦਾਂ ਹੀ ਗਿੱਧੇ ਦੇ ਵਿੱਚ ਬਾਂਹ ਹੀ ਕੱਢੀ ਹੈ ਅਤੇ ਉਹਦਾ ਮੋਢਾ
ਐਂ ਆ ਗਿਆ ਅਤੇ ਉਹ ਕੁੜੀ ਸਾਰੇ ਗਿੱਧੇ 'ਚ ਇੱਦਾਂ ਇੱਦਾਂ ਤਾੜੀ ਮਾਰ ਰਹੀ ਹੈ ਇੱਦਾਂ। ਔਰ ਤੁਸੀਂ ਇਹ ਦੇਖੋ ਵੀ ਉਹ 10-11 ਮਿੰਟ ਕੁੜੀ ਕਿਵੇਂ ਨੱਚੀ ਹੋਈ। ਧੰਨ ਹੈ ਮਤਲਬ ਉਹ ਬੱਚੇ ਜਿਹਨਾਂ ਨੇ ਮੇਰਾ ਇੰਨਾ ਸਾਥ ਦਿੱਤਾ। ਉਹ ਕਹਿੰਦੀ ਭਾਅ ਜੀ ਮੈਨੂੰ ਸਿਰਫ ਟੀਮ ਦੇਖ ਰਹੀ ਸੀ ਵੀ ਆਪਾਂ ਪਹਿਲੀ ਵਾਰ ਤੁਸੀਂ ਤਿਆਰ ਕਰਾ ਰਹੇ ਹੋ, ਤੁਹਾਡੇ 'ਤੇ ਕੋਈ ਐਲੀਗੇਸ਼ਨ ਨਾ ਆ ਜਾਵੇ। ਉਹ ਬੱਚਿਆਂ ਦਾ ਆਪਾਂ ਅੱਜ ਕੱਲ੍ਹ ਬਥੇਰੇ ਕੋਚ ਇੱਦਾਂ ਦੇ ਵੀ ਹੈਗੇ ਆ ਵੀ ਜਿਹੜੇ ਕਿ ਅਸੀਂ ਸਿਖਾਇਆ ਇੱਕ ਦੂਜੇ ਦੇ, ਅਸੀਂ ਇੱਕ ਦੂਜੇ ਨੂੰ ਸਿਖਾ ਰਹੇ ਹਾਂ। ਕੋਈ ਵੀ ਕਿਸੇ ਤੋਂ ਇਹ ਨਹੀਂ ਹੈ ਵੀ ਮੈਂ ਹੀ ਪ੍ਰਧਾਨ ਹੈ ਜਾਂ ਮੈਨੂੰ ਹੀ ਸਾਰੀ ਨੌਲੇਜ ਹੈਗੀ ਹੈ। ਤੁਹਾਡੇ ਕੋਲ 10 ਜਗ੍ਹਾ ਤੋਂ ਕੁੜੀਆਂ ਆ ਕੇ ਤੁਹਾਡੇ ਕੋਲ ਗਿੱਧਾ ਨੱਚ ਰਹੀਆਂ ਹੈ, ਉਹ 10 ਦੀ ਲੈਂਗੁਏਜ ਅਲੱਗ ਹੈ, 10 ਦੀ ਬੋਲੀ ਅਲੱਗ ਹੈ। ਉਹ ਜਦੋਂ ਤੁਸੀਂ ਇੱਕ ਦੀ ਦੂਜੀ ਸੁਣਦੇ ਹੋ, ਅੱਛਾ ਬੋਲੀ ਬਹੁਤ ਵਧੀਆ ਲੱਗੀ, ਪਰ ਉਹ ਤੁਸੀਂ ਸਿੱਖੇ ਹੀ ਹੋ ਉਹਦੇ ਕੋਲੋਂ, ਤੁਸੀਂ ਉਹਨੂੰ ਕਿਵੇਂ ਭੁੱਲ ਸਕਦੇ ਹੋ। ਫਿਰ ਤੁਸੀਂ ਟੈਗ ਲਾ, ਇਹ ਤਾਂ ਬੋਲੀ ਜੀ ਮੈਂ ਉੱਥੇ ਕੱਢੀ ਸੀ, ਮੈਂ ਕੱਢੀ ਸੀ। ਕਿਉਂ ਤੁਸੀਂ ਇਹ ਗੱਲ ਕਰ ਦਿੰਦੇ ਹੋ ਵੀ ਮੈਂ ਕੱਢੀ ਸੀ ਉਹ ਬੋਲੀ? ਉਹ ਕੁੜੀ ਆਪਣੀ ਦਾਦੀ ਕੋਲ, ਆਪਣੀ ਨਾਨੀ ਤੋਂ ਉਹਨਾਂ ਨੇ ਪਾਉਂਦੀਆਂ ਹੋਈਆਂ ਸੀ, ਉਹ ਪਾ ਕੇ ਤੁਹਾਨੂੰ ਸੁਣਾ ਤੀ ਆ ਕੇ। ਤੁਸੀਂ ਉੱਥੇ ਕਿਆ, ਤੁਸੀਂ ਕਈ ਬੜਾ ਮੈਨੂੰ ਉਹ ਫੀਲ ਹੁੰਦਾ ਵੀ ਉਹ ਬੱਚੇ ਜਿਹੜੇ ਹੈਗੇ ਆ ਉਹ ਜਮੇ ਹੀ ਸਾਈਡ ਹੋ ਜਾਂਦੇ ਆ, ਬਸ ਸਿਰਫ ਇੱਕ ਟੈਗ ਲੱਗਣਾ, ਉਹ ਵੀ ਮੇਰੇ ਸਟੂਡੈਂਟ। ਸਟੂਡੈਂਟ ਠੀਕ ਹੈ, ਤੁਹਾਡੇ ਸਟੂਡੈਂਟ ਹੈ, ਪਰ ਘੱਟੋ ਘੱਟ ਜੋ ਉਹਨਾਂ ਦਾ ਕ੍ਰੈਡਿਟ ਬਣਦਾ ਉਹ ਬੱਚਿਆਂ ਨੂੰ ਦਿਓ। ਬਾਰ ਬਾਰ ਇਹ ਕ੍ਰੈਡਿਟ ਜੋ ਹੈਗਾ ਬੱਚਿਆਂ ਦਾ, ਜੋ ਹੱਕ ਬੱਚੇ ਵੀ, ਇਹ ਮੈਂ ਬਾਰ ਬਾਰ ਕਹਿੰਦਾ, ਬੱਚੇ ਵੀ ਹੱਕ ਲੈਣਾ ਸਿੱਖਣ ਆਪਣਾ। ਬੱਚੇ ਇਹ ਨਹੀਂ ਪੂਛ ਕਰਦੇ ਫਿਰਨ ਪਿੱਛੇ, ਨਹੀਂ ਜੀ ਅਸੀਂ ਇਹਨਾਂ ਦੇ ਪਿੱਛੇ ਪੈਰਾਂ ਪਿੱਛੇ ਅਸੀਂ ਇੱਦਾਂ ਇੱਦਾਂ ਨਹੀਂ। ਤੁਸੀਂ ਜੇ ਤੁਸੀਂ ਉਹਨਾਂ ਦਾ ਸਾਥ ਦਿੱਤਾ ਹੁੰਦਾ ਤਾਂ ਤੁਸੀਂ ਉਹ ਤੁਹਾਡੇ ਸਿਰਾਂ ਦੇ ਤਾਂ ਖੜ੍ਹੇ ਹੋਏ ਨੇ। ਜੇ ਅੱਜ ਮੈਂ ਵੀ ਇੱਥੇ ਬਣਿਆ, ਮੈਂ ਹੁਣ ਤੁਹਾਨੂੰ ਦੱਸਿਆ ਵੀ ਜਿਹੜੀ ਮੇਰੀ ਪਹਿਲੀ ਟੀਮ ਸੀ, ਮੈਂ ਉਹ ਬੱਚਿਆਂ ਦੇ ਪੈਰਾਂ ਪਿੱਛੇ ਇੱਥੇ ਬੈਠਾ ਹੋਇਆ। ਅੱਜ ਜੇ ਮੈਂ ਪ੍ਰਵੇਸ਼ ਲੋਕਾਂ ਦੇ ਸਾਹਮਣੇ ਹੈਗਾ ਨਾ, ਤਾਂ ਉਹ ਬੱਚੇ ਆ ਮੇਰੇ, ਉਹ ਬੱਚਿਆਂ ਨੇ ਮੇਰਾ ਸਾਥ ਦਿੱਤਾ ਸੀ ਤਾਂ ਮੈਂ ਇੱਥੇ ਹਾਂ। ਜੇ ਉਹ ਬੱਚੇ ਮੇਰਾ ਸਾਥ ਦਿੰਦੇ ਵੀ ਲੈ ਇਹਨੂੰ ਕਿਹੜਾ ਕੁਛ ਆਉਂਦਾ ਹੈ, ਅਸੀਂ ਨਹੀਂ ਜੀ ਇਹਦੇ ਕੋਲ ਸਿੱਖਣਾ, ਫਿਰ ਤੁਸੀਂ ਕਿਹੜੇ ਕੋਚ ਬਣ ਜਾਂਦੇ? ਹਰੇਕ ਨੂੰ ਇੱਦਾਂ ਹੀ ਮੌਕਾ ਮਿਲਿਆ ਹੁੰਦਾ, ਬੇਸਿਕ ਇੱਥੋਂ ਹੀ ਹੈ, ਸਟਾਰਟ ਇਹੀ ਹੈ, 0 ਪੁਆਇੰਟ ਹੈ ਕੋਈ ਵੀ ਕਿਸੇ ਕੋਚ ਦਾ, ਕਿਸੇ ਦਾ ਵੀ ਉਹ 0 ਪੁਆਇੰਟ ਹੈ। ਜਿੰਨੀ ਦੇਰ ਤੱਕ ਤੁਹਾਨੂੰ ਤੁਹਾਡੇ ਸਟੂਡੈਂਟਸ ਦਾ ਸਾਥ, ਤੁਹਾਡੇ ਨਾਲ ਦੇ ਜਿਹੜੇ ਤੁਹਾਨੂੰ ਸਪੋਰਟ ਕਰਨ ਵਾਲੇ ਨਹੀਂ ਨਾ ਹੈਗੇ, ਤੁਹਾਨੂੰ ਉਹੀ ਬੱਚੇ ਤੁਹਾਡੇ ਸਪੋਰਟਰ ਨਹੀਂ ਹੈਗੇ, ਉੱਨੀ ਦੇਰ ਤੱਕ ਤੁਸੀਂ ਕੁਛ ਨਹੀਂ ਕਰ ਸਕਦੇ। ਇਹ ਚੀਜ਼ਾਂ ਨੂੰ ਯਾਦ ਰੱਖਣਾ ਅਤੇ ਬੱਚਿਆਂ ਨੂੰ ਵੀ ਕ੍ਰੈਡਿਟ ਦਿਵੋ। ਇਹ ਨਾ ਕਹੀ ਜਾਓ ਵੀ ਅਸੀਂ ਇਹ ਕਰ ਲਿਆ, ਅਸੀਂ ਇੱਥੇ ਤੱਕ ਪਹੁੰਚ ਗਏ ਹਾਂ, ਅਸੀਂ ਐਂ ਕਰ ਰਹੇ ਹਾਂ। ਇਹ ਚੀਜ਼ਾਂ ਗਲਤ ਹੈ, ਇਹਨੂੰ ਥੋੜ੍ਹਾ ਜਿਹਾ ਨਾ ਆਪਣੇ ਆਪ ਆਪਣੇ ਦਿਲ 'ਤੇ ਹੱਥ ਰੱਖ ਕੇ ਇਹ ਗੱਲ ਪੁੱਛਿਆ ਕਰੋ ਆਪਣੇ ਆਪ ਨੂੰ ਵੀ ਅਸੀਂ ਸਟੂਡੈਂਟਸ ਵੀ ਵਾਕਈ ਇਹ ਗੱਲ ਹੈ। ਕੋਚ ਦੇਖੋ ਟ੍ਰੈਂਡ ਬਣਾ ਲਿਆ ਏ, ਹੈ ਨਾ, ਸ਼ੋ ਆਫ ਕਰਨ ਦਾ। ਸ਼ੋ ਆਫ ਕਿੱਦਾਂ ਕਰਦੇ ਨੇ ਕਿ ਇਹ ਮੇਰਾ ਸਟੂਡੈਂਟ ਹੈ ਜੀ, ਇਹ ਮੇਰਾ ਸਟੂਡੈਂਟ ਇੱਥੇ ਤੱਕ ਪਹੁੰਚ ਗਿਆ, ਇਹ ਮੇਰੇ ਕੋਲ ਇੰਨਾ ਸਿੱਖਿਆ, ਮੇਰਾ ਇੱਥੇ ਸੀ। ਸਟੂਡੈਂਟ ਜਦੋਂ ਕਾਲਜ 'ਚ ਪੜ੍ਹਨ ਆਏ ਆ ਨਾ, ਤਾਂ ਉਹਨਾਂ ਦੀ ਪੜ੍ਹਾਈ ਅੱਗੇ ਲੈ ਕੇ ਜਾਂਦੀ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਤੁਹਾਨੂੰ ਯੂਥ ਫੈਸਟੀਵਲਾਂ 'ਚ ਸਰਟੀਫਿਕੇਟ ਮਿਲ ਰਹੇ ਨੇ, ਤੁਹਾਨੂੰ ਕਾਲਜ ਕਲਰ ਦੇ ਰਹੇ, ਤੁਹਾਨੂੰ ਯੂਨੀਵਰਸਿਟੀ ਕਲਰ ਮਿਲ ਰਿਹਾ ਹੈ, ਠੀਕ ਹੈ ਜੀ। ਉਹਨਾਂ ਦਾ ਤੁਹਾਨੂੰ ਕਿਤੇ ਵੀ ਤੁਸੀਂ ਨੌਕਰੀ ਜਦੋਂ ਲੈਣ ਜਾਣੀ ਹੈ ਨਾ, ਤੁਹਾਡੇ ਉਹ ਸਰਟੀਫਿਕੇਟ ਕਿਸੇ ਨੇ ਨਹੀਂ ਪੁੱਛਣੇ। ਉੱਥੇ ਤੁਸੀਂ ਜੋ ਤੁਸੀਂ ਟੈਸਟ ਕਲੀਅਰ ਕੀਤਾ ਹੋਊਗਾ, ਜੋ ਤੁਸੀਂ ਪੜ੍ਹਿਆ ਹੋਊਗਾ, ਤੁਹਾਨੂੰ ਉਹਦੇ ਬੇਸ 'ਤੇ ਨੌਕਰੀ ਮਿਲਣੀ ਹੈ। ਇਹ ਤਾਂ ਤੁਹਾਡਾ ਇੱਕ ਸ਼ੌਂਕ ਹੈ, ਅਤੇ ਉਹ ਸ਼ੌਂਕ ਦੀ ਪੂਰਤੀ ਲਈ ਉਹ ਇੱਕ ਯੂਨੀਵਰਸਿਟੀ ਤੁਹਾਨੂੰ ਟੈਗ ਦੇ ਰਹੀ ਹੈ। ਜਾਂ ਤਾਂ ਯੂਨੀਵਰਸਿਟੀਆਂ ਨੂੰ ਵੀ ਚਾਹੀਦਾ, ਸਰਕਾਰਾਂ ਨੂੰ ਵੀ, ਫਿਰ ਇਹ ਵੀ ਚਾਹੀਦਾ ਵੀ ਉਹ ਜੇ ਤੁਸੀਂ ਸਰਟੀਫਿਕੇਟ ਦੇ ਰਹੇ ਹੋ, ਅਤੇ ਉਹ ਹੁਣ ਇੱਕ ਸਪੋਰਟਸ ਵਾਲਾ ਹੈ, ਉਹਦੀ ਗ੍ਰੇਡਿੰਗ ਹੁੰਦੀ ਹੈ, ABCD ਗ੍ਰੇਡ ਹੁੰਦੀ ਆ, ਉਹ ਸਪੋਰਟਸ ਨੈਸ਼ਨਲ ਲੈਵਲ ਇੰਟਰਨੈਸ਼ਨਲ ਲੈਵਲ ਤੱਕ ਜਾਂਦਾ ਹੈ ਸਪੋਰਟਸਮੈਨ ਇੱਕ, ਹੈ ਨਾ। ਅਤੇ ਲੇਕਿਨ ਇੱਕ ਜਿਹੜਾ ਡਾਂਸਰ, ਇੱਕ ਫੋਕ ਡਾਂਸਰ ਹੋ ਗਿਆ ਜਾਂ ਹੋਰ ਹੈਗਾ, ਉਹ ਬਸ ਇੱਕ ਯੂਨੀਵਰਸਿਟੀਆਂ ਤੱਕ ਲੈਵਲ ਰਹਿ ਗਿਆ। ਉਹ ਫਿਰ ਉਹਨਾਂ ਦੇ ਸਰਟੀਫਿਕੇਟ ਵੀ ਅੱਗੇ ਨਹੀਂ ਪੁੱਛੇ ਜਾਂਦੇ ਹੈਗੇ, ਕਿਤੇ ਨਹੀਂ ਪੁੱਛੇ। ਆ ਮੈਨੂੰ ਇੰਨਾ ਕੁਛ ਮਿਲਿਆ ਹੋਇਆ, ਜਿੱਦਣ ਨੌਕਰੀ ਕੋਈ ਵੀ ਮਿਲੀ ਸੀ, ਅਤੇ ਮੈਂ ਸੱਚੀ ਗੱਲ ਕਹਿੰਦਾ ਵੀ ਕਿਸੇ ਨੇ ਨਹੀਂ ਮੇਰੇ ਉਹ ਸਰਟੀਫਿਕੇਟ ਪੁੱਛੇ ਹੈਗੇ। ਜੋ ਤੁਹਾਡੀ ਕਾਬਲੀਅਤ ਸੀ, ਜੋ ਤੁਸੀਂ ਪੜ੍ਹਾਈ ਕੀਤੀ ਹੋਈ ਸੀ, ਉਹ ਤੁਹਾਡੇ ਪੇਰੈਂਟਸ ਬਾਰ ਬਾਰ ਇਹ ਕਹਿ ਰਹੇ ਆ ਵੀ ਪੜ੍ਹੋ ਪੜ੍ਹੋ ਪੜ੍ਹੋ, ਇਹ ਜਿਹੜੇ ਕੰਮ ਹੈਗੇ ਆ ਵੀ ਤੁਸੀਂ ਗਿੱਧੇ ਕਰ ਰਹੇ ਹਾਂ ਜਾਂ ਭੰਗੜੇ ਕਰ ਰਹੇ ਜਾਂ ਲੁੱਡੀਆਂ ਪਾ ਰਹੇ, ਝੂਮਰਾਂ ਪਾ ਰਹੇ ਹਾਂ, ਉਹ ਤੁਹਾਡੇ ਸ਼ੌਂਕ ਨੇ। ਉਹ ਸ਼ੌਂਕ ਨੂੰ ਸਮਝੋ ਇਸ ਚੀਜ਼ ਨੂੰ। ਕੋਚ ਜਿਹੜੇ ਕਹਿੰਦੇ ਫਾਇਦਾ ਚੱਕਦੇ ਆ, ਫਾਇਦਾ ਤੁਸੀਂ ਚੁਕਾਉਂਦੇ ਆ, ਸਟੂਡੈਂਟ ਲੋਕ ਫਾਇਦਾ ਚੁਕਾਉਂਦੇ ਆ, ਤੁਸੀਂ ਆਪਣੇ ਹੱਥ ਵੱਢ ਵੱਢ ਆਪ ਦਿੰਦੇ ਆ। ਮੈਂ ਹੁਣ ਰੀਸੈਂਟਲੀ ਆ ਕੋਵਿਡ ਚੱਲ ਰਿਹਾ, ਕੋਵਿਡ ਦੇ ਵਿੱਚ ਤੁਸੀਂ ਦੇਖੋ ਜੀ, ਕੋਈ ਪਲੀਜ਼ ਮੈਂ ਜਿਹੜੀ ਗੱਲ ਕਰਨ ਜਾ ਰਿਹਾ ਕੋਈ ਆਪਣੇ 'ਤੇ ਲਵੇ ਨਾ, ਬਟ ਇਹ ਸੱਚਾਈ ਹੈ ਜੋ ਹੋਇਆ। ਤੁਸੀਂ ਦੇਖੋ
एक तुसी ऑनलाइन कंपीटीशन करा रहे हो, बहुत बहुत इंस्टा दे उत्ते ऑनलाइन कंपीटीशन भंगड़ा फलाना ढिमकना है ना जी, तो वो तुसी उन्हां दी फिर फीस रख रहे हो। प्राइज़ कितना 1100 रुपया 2100 रुपया, इस तो ज़्यादा किसी ने नहीं रखा हुआ मेरे ख्याल से, शायद जे मैं गलत होवां फिर, बट जिहड़ी मैं गल कहना चाह रहा उन्हूं जरा समझियो। तुसी उस 1100 रुपए पिछे तुसी 100 रुपया दे रहे हो या 50 रुपए एंट्री फीस दे रहे हो, तुसी ये टोटल काउंट करो भी किन्ने पार्टिसिपेंट उहदे विच आए ने। जे हरेक तो एक बंदे ने 50, 100 रुपया कुछ भी लिया है तो जो उन्होंने विचों कट 1100 रुपया कट के दिता, अगले ने अपना किन्ना फायदा कर लिया, तुहाडी जुत्ती तुहाडा सिर, ना कहदा बन गया। ये तुहानू कोई नहीं कहता, कोई बंदा नहीं दसदा भी इदा काम होना चाहिए इदा, अगला कहता मैं अपना फायदा कड़ा, ये कोई समझा नहीं रहा है। और यूथ भी उदा है भी चलो जी इधर डफली वज रही उधर तुर पो, इधर ढोल वजदा इधर तुर पो, असी सानू नचण का शौक जी जिते मर्जी नचाई चलो। जिदन लाइफ के जो तुम स्टैंड तुम खड़ा होना है तो उदन पता लगना भी असी की किया है, तुहाडे पेरेंट्स तुहाडे लई इन्ने इन्ने पैसे खर्च रहे ने पढ़ाइया ते खर्चे। मैं ये नहीं कहता भी तुसी गिद्धे भंगड़े ना पाओ, करो साइड बाय एक उनू वो ना करी चलो भी नहीं नहीं नहीं, कोच कोचां दा तो काम है फायदा लेना। हुण जे मैं किसी कॉलेज दे विच टीम तैयार करा रहा जां तां मैनूं दस देवे किहड़ा कोच पंजाब दा जिहड़ा फ्री काम कर रहा, उनूं पैसे मिलदे उह पेमेंट करदे आ उनूं सारा कुछ हुंदा है, वो फ्री किवें वो किवें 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 कहिंदे कल्चर की सेवा कर रहे हैं, कहिंदे असीं जी प्रमोट कर रहे हैं कल्चर, तुसी कल्चर का मखोटा ला के अपने आप नूं प्रमोट कर रहे हैं, असीं अपने हर कोच अपने आप नूं प्रमोट करी जा रहा है। मैं भी इस गल कहांगा कि असी भी असी मैं कितने फ्री नहीं करवाउंदा कुछ भी। हाँ मेरे यार दोस्तों की कई अकैडमी है इतने फंक्शन होंगे ने, कई बार कह देंगे प्रवेश यार भी आदा कर दे है ना साडी आके हैल्प कर थोड़ा जा गिद्दा थोड़ा जा करा दे जा आ चीज़, उत्थे जाईदा है करीदा है, पर ये चीज़ नहीं ना आप कह सकते हैं भी है ना मैं उन्होंने जिहड़ी कल्चर की मैं सेवा कर रहा हाँ। सेवा भाव तो खत्म हो गया जो तुसी पैसे ले ले, जिस जिस चीज़ दे विच तुहाडा अपना स्वार्थ है उत्थे तुसी सेवा नहीं कर सकते जिस तुहाडा अपना स्वार्थ है।